कहिंदे जदों बाबा जी कोल लैके आए ते शवेग सिंह ने आख्या बाबा जी लो तुहाडा बचन निभाता मैं तुहाडा बचन निभाता तुसी कहा सी जरनैल दे हाथ चों हथियार नहीं जाना चाहीदा ते मेरे वेख लो हाथ विच हथियार है मैं अपनी निभा चलिया हुण तुसी जाणियो मेरी अरदास कर दियो मेरी अरदास कर दियो निभजे ते बाबा जरनैल सिंह जी आखन लगे ओ जरनैला तेरे वर्गे सूरमे योधे नूं जिहड़ा धर्म पिछे धर्म स्थान नूं बचाण लई ऐदां लड़ रिहा है तू ते आप ऐदां जझारू आ तैनूं मेरे वर्गे साध दी अरदास दी की लोड़ है तू ते आप बड़ा तकड़ा सूरम है मेरे वर्गे साध दी तेनू की लोड़ है चंगा फिर इन्नी गल कहिंदे आ तुसी चलो वाह थोड़े ही घंटे ने तुहाडे मगर ही आए आखो सतनाम हां जी तुसी चलो तुहाडे मगर ही आए वेखो एदा एदा दियां गल्लां रात नूं होईयां ने पंज नूं फिर छे सवेर आउंदी है दसन वाले दसते ने थोड़े जे मिनट अखां बंद करके बैठ गए आराम इन्ना की होर नहीं कोई आराम उत्थे किते सोचदा है ऐदां अखां बंद थले नूं जाण लगे वापस थले नूं थले बाथरूम वगैरह बनिया सी पौड़ियां उतर के थोड़ी जगह सी उत्थे छे क बजे मूँह हथ धो के आए इशनान करके आए तैयार पर तैयार हो के बाहर आए सवेर का समय अज छे की गल करना हूँ हूँ आ छे की करना सुनियो आपस गल्लां बातां चल दियां ने भाई निरंतर सिंह जी का नाम है काबल सिंह ते भाई रणजीत सिंह ये वो सूरमे ने जिन्हां ने निरंकारी गुरबचने नूं सोधिया काबल सिंह का नाम ही निरंतर सिंह रखिया सी बाबा जी ने उन्हूं कहिंदे निरंतर सिंह ते जिहड़ा निरंतर सिंह सी इहदी एक आदत सी आदत की सी ये जदों भी कोई गल करिया करे कह दिया करे पहला मेरी सुन लो कईआं नूं हुंदी ना आदत कोई गल इदां चल पैणी उहने कहिणा पहला मेरी सुन लो गुरबचने नूं सोधण वाला सी उह जदों गल चली ते बाबा जी कहिंदे भाई अज पता करो भई करफ्यू विच किन्ने साढ़े छे बजे तक का टाइम सी साढ़े सत्त का आपां साढ़े सत्त शहीदी प्राप्त करांगे अमरीक सिंह नूं कहा रेडियो ते खबर सुन करफ्यू किन्ने बजे तक है रेडियो ते खबर आई साढ़े नौ बजे तक करफ्यू है फिर बाबा जी कहिंदे चलो कोई नहीं फिर साढ़े नौ बजे शहीदी पावांगे साढ़े नौ थले चलांगे अंदर बैठे है प्लैनिंग करते ने भी हुण आपां थले जाना है ते सीधे शहीद हो जाना बाहर सारे पासे घेरा पिया होया है एक रस्ता भी है चाबी भी है जिंदरा भी है जाया भी जा सकता निकलिया भी जा सकता है पर नहीं निकले नहीं उस वेले दे नाल दे साथी दसदे आ कहिंदे रात दे वेले इदां गल्लां बातां हुंदियां ने जदों जाण लगे ना तुरन लगे ते निरंतर सिंह नूं कहिंदे ओही गल ओह कहिंदे तूं कहिंदा उहनां ना पहला मेरी सुन लो हस के कहिंदे निरंतर सिंह ओए हुण ही सुना लै जिहड़ी सुनाणी आ किते उत्थे बाहर मैं निकलां ते फिर कमें पहला मेरी सुन लो हस के खुश हो के कोई डर नहीं मौत दा कोई डर नहीं हस के ओए पहला इत्थे ही कर लै जिहड़ी गल करनी आ ते महापुरखां दा वड्डा भरा जंगीर सिंह नोट रखियो नाम जंगीर सिंह सवेरे सवेरे ओ पग बन्ने चोला पिया पावे ते तैयार होवे ते उहनूं नाल दे आंदे ने ओ जंगीर सिंह बापू ओ तू बड़ा तैयार पिया हुन्ना अज कहिंदा भरा ते आ मेरा छोटा बाबा जी भरा ते आ छोटा पर मैं सरवाला बनना है शहीद होण चलिया ना मैं नाल जाना है भरा वड्डा है जंगीर सिंह ते तैयार हो के कपड़े पग सारा कहिंदा मैं सरवाला बनना अज जरनैल सिंह दा अच्छा होर सुनियो एक गल हरचरण सिंह तुरन लगा बाल्टी चुकी फिरे कहिंदा मैं बाल्टी मूँह ते रखनी है मूँह ते बाल्टी पाण लगा हरचरण सिंह मुक्ता हरचरण सिंह मुक्ता उहदा नां है बाल्टी लग्या मूँह ते पाउण कहिंदे क्यों बाल्टी मूँह ते पा के तुरन लगा है कहिंदा मैं पता क्यों बाल्टी पाण लगा भी बंब चलने ने नाल मूँह दी पछाण होनी है ना लत्तां बाहां दी मेरा मूँह बच जाएगा ते लोकी कहणगे ओए हरचरण सिंह शहीद हो गया शहीद पछाण ते आ जाएगी मेरे पिंड वाले कहणगे साडे वाला भी शहीद होया कि बाद च लाश की पछाण ही ना आवे
हस के हस के खुश हो के तुरन लगे। लाश इदा बाल्टी पा ली मूंह ते, कहिंदे लोकी इह ना कहण भज गया सी, कहणगे हां ओए पछाण च किते उहनां नूं पछाणन च औखा ना होवे। ਇਹ ਹਰ ਚਰਨ ਤੁਰਤ ਬਾਬਾ ਜੀ ਕਹਿੰਦੇ ਭਾਈ ਹੁਣ ਤੁਰਨ ਲੱਗੇ ਆ, ਜਿਹੜਾ ਜਾਣਾ ਚਾਹੁੰਦਾ ਜਾਓ, ਆਪਾਂ ਚੱਲੇ ਆ ਸ਼ਹੀਦ ਹੋਣ। 40 ਸਿੰਘ ਤੁਰੇ, ਫਿਰ ਥੱਲਿਓਂ ਭੋਰੇ ਤੋਂ ਉੱਪਰ ਆਏ। ਅਕਾਲ ਤਖਤ ਪਾਲਕੀ ਵੀ ਬੰਬ ਨਾਲ ਉੱਡ ਗਈ ਜਿੱਥੇ ਸ਼ਸਤਰ ਸੀ, ਉੱਥੇ ਫਿਰ ਬਾਬਾ ਜੀ ਨੇ ਕੋਠਾ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕੀਤੀ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਸੰਖੇਪ ਅਰਦਾਸ ਚ ਲਫ਼ਜ਼ ਇਹ ਰਹਿ ਕਹੇ, ਨਾਲ ਕੋਲ ਖਲੋਤਿਆਂ ਨੇ ਸੁਣੇ, ਇੰਟਰਵਿਊ ਦਿੱਤੀਆਂ, ਅੱਜ ਅੱਜ ਬੋਲਦੇ ਨੇ ਉਹ ਜਿਉਂਦੇ ਨੇ। ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਤੁਹਾਡੇ ਅਸਥਾਨ ਦੀ ਰੱਖਿਆ ਕਰਦਿਆਂ ਸ਼ਹੀਦ ਹੋਣ ਵਾਸਤੇ ਚੱਲੇ ਆ, ਪਰ ਮੈਂ ਕੁਝ ਨਹੀਂ ਮੰਗਦਾ, ਇੰਨੀ ਗੱਲ ਮੈਂ ਜ਼ਰੂਰ ਮੰਗਦਾ ਵੀ ਮੇਰੀ ਕੌਮ ਹੈ ਗੁਲਾਮ, ਤੇ ਜਿੰਨਾ ਚਿਰ ਮੇਰੀ ਕੌਮ ਆਜ਼ਾਦੀ ਨਾਲ ਸਾਹ ਨਹੀਂ ਲੈਂਦੀ, ਜਿੰਨਾ ਚਿਰ ਮੇਰੀ ਕੌਮ ਚੜ੍ਹਦੀ ਕਲਾ ਵੱਲ ਨਹੀਂ ਜਾਂਦੀ, ਉਹਨਾਂ ਚਿਰ ਸੱਚੇ ਪਾਤਸ਼ਾਹ ਮੈਨੂੰ ਬਾਰ ਬਾਰ ਜਨਮ ਮਿਲਦਾ ਰਹੇ ਤੇ ਮੈਂ ਸੇਵਾ ਕਰਦਾ ਰਵਾਂ। ਮੈਂ ਬਾਰ ਬਾਰ ਜੰਮਦਾ ਰਵਾਂ ਤੇ ਤੇਰੇ ਕੌਮ ਦੀ ਸੇਵਾ ਕਰਕੇ ਸ਼ਹੀਦ ਹੁੰਦਾ ਰਵਾਂ, ਇਹ ਅਰਦਾਸ ਕਰਕੇ ਫਿਰ ਤੁਰੇ। ਤੇ ਪ੍ਰੀਤਮ ਸਿੰਘ ਰਾਗੀ ਹੈ, ਉਹਦਾ ਪਰਿਵਾਰ ਤੋਂ ਥੱਲੇ ਉਤਰੇ ਨਾ, ਥੱਲੇ ਉਹ ਮਿਲ ਪਿਆ। ਉਹ ਕਹਿੰਦੇ ਉਹ ਤੂੰ ਆਪਣੇ ਨਿਆਣੇ ਲੈ ਕੇ, ਤੂੰ ਰਾਗੀ ਹੈ, ਤੂੰ ਇੱਥੇ ਕੀ ਕਰਨਾ ਹੈ, ਆਪਣੇ ਨਿਆਣੇ ਲੈ ਕੇ ਇੱਧਰ ਨੂੰ ਨਿਕਲ ਜਾ। ਉਹ ਵੇਖੋ ਬਾਹਰ ਨਿਕਲ ਕੇ ਸ਼ਹੀਦ ਹੋਣਾ, ਏਦਾਂ ਗੋਲੀਆਂ ਖਾਣੀਆਂ ਨੇ, ਤੇ ਤਾਂ ਵੀ ਪਰਿਵਾਰਾਂ ਦਾ ਫਿਕਰ ਕਰਦੇ ਨੇ, ਬੱਚੇ ਬਚਾ ਲਾਇਆ ਆਪਣੇ, ਪਰਿਵਾਰ ਬਚਾ ਲਾਇਆ। ਇੱਦਾਂ ਬਾਹਰ ਨਿਕਲੇ, ਫਿਰ ਗੋਲੀਆਂ ਚੱਲੀਆਂ, 14 ਗੋਲੀਆਂ ਸਰੀਰ ਤੇ ਵੱਜੀਆਂ। ਉਹਨਾਂ ਦੀ ਪੋਸਟਮਾਰਟਮ ਦੀ ਰਿਪੋਰਟ ਹੈ ਜਿਹੜੀ, ਉਹਦੇ 'ਚ ਲਿਖਿਆ, ਰਿਪੋਰਟ ਵੀ ਆਈ ਹੈ, ਰਿਪੋਰਟ ਵੀ ਹੈ। ਉਹ ਰਿਪੋਰਟ ਦੇ ਵਿੱਚ ਲਿਖਿਆ ਵੀ 14 ਗੋਲੀਆਂ ਲੱਗੀਆਂ ਛਾਤੀ ਤੇ ਵੀ, ਤੇ ਸਿਰ ਵਿੱਚ ਵੀ, ਪੈਰਾਂ ਵਿੱਚ ਵੀ, ਚਰਨਾਂ 'ਚ ਲੱਤ ਲਮਕ ਗਈ ਸੀ ਨਾਲ ਸਰੀਰ ਦੇ। ਇਹ ਸਾਰੇ ਦੇ ਸਾਰੇ ਸਿੰਘ ਫਿਰ ਜਦੋਂ ਨਿਸ਼ਾਨ ਸਾਹਿਬ ਦੇ ਕੋਲ ਆਏ ਨਿਕਲ ਕੇ ਬਾਹਰ, ਉਹ ਪੌੜੀਆਂ ਜਿੱਥੋਂ ਪਿਛਲੀ ਵਾਰੀ ਲੜਾਈ ਲੜਦੇ ਰਹੇ ਆ, ਪਿਛਲੀ ਜੂਨ ਨੂੰ ਜਿੱਥੇ ਨਹੀਂ ਝਗੜਾ ਹੋਇਆ ਸੀ, ਮੀਡੀਏ ਸਾਰੇ 'ਚ ਵਿਖਾਇਆ, ਉਹ ਪੌੜੀਆਂ ਉੱਤਰ ਕੇ ਨਿਸ਼ਾਨ ਸਾਹਿਬ ਜਿੱਥੇ ਦੋ ਲੱਗੇ ਆ, ਇੱਥੇ ਨਿਸ਼ਾਨ ਸਾਹਿਬਾਂ ਦੇ ਕੋਲ ਆਏ, ਗੰਨ ਛੋਟੀ ਜਿਹੀ ਹੱਥ ਵਿੱਚ ਸੀ, ਤੀਰ ਆਪਣਾ ਤੇ ਵੱਡੀ ਸ੍ਰੀ ਸਾਹਿਬ, ਆਪਣਾ ਤੀਰ ਤੇ ਵੱਡੀ ਸ੍ਰੀ ਸਾਹਿਬ ਉੱਥੇ ਸ਼ਸਤਰਾਂ 'ਚ ਰੱਖ ਕੇ ਆ ਗਏ ਸੀ, ਇੱਕ ਗੰਨ ਛੋਟੀ ਪਿਸਟਲ ਤੇ ਗੰਨ ਕੋਲ ਸੀ ਲੈ ਕੇ ਆਏ। ਫਿਰ ਉੱਥੇ ਜਦੋਂ ਬਾਬਾ ਜੀ ਸ਼ਹੀਦ ਹੁੰਦੇ ਆ, ਉੱਥੇ ਨਾਲ ਇਹ ਅੱਜ 6 ਜੂਨ ਨੂੰ ਸਾਕਾ ਵਾਪਰਦਾ ਹੈ। ਫਿਰ ਸਾਰਾ ਦਿਨ ਬਰਫ਼ ਦੀ ਸਿੱਲੀ ਤੇ ਸਰੀਰ ਪਿਆ ਰਿਹਾ। 7 ਜੂਨ ਜਿਹੜਾ ਸਵੇਰੇ ਆਉਣਾ ਹੈ, 7 ਪੋਹ ਨੂੰ ਮੁਰਦ ਘਾਟ ਅੰਮ੍ਰਿਤਸਰ ਵਿੱਚ ਕੰਗ ਡਾਕਟਰ ਵੱਲੋਂ ਪੋਸਟਮਾਰਟਮ ਹੋਇਆ। ਉਸ ਪੋਸਟਮਾਰਟਮ ਦੀ ਰਿਪੋਰਟ ਵਿੱਚ ਸਾਰਾ ਕੁਝ ਲਿਖਿਆ ਵੀ 14 ਗੋਲੀਆਂ ਲੱਗੀਆਂ ਨੇ, ਨਾਮ ਲਿਖਿਆ ਜਰਨੈਲ ਸਿੰਘ, ਪਿਤਾ ਦਾ ਨਾਂ ਜੋਗਿੰਦਰ ਸਿੰਘ, ਸਾਰਾ ਉਹਦੇ 'ਚ ਲਿਖਿਆ, ਕੱਦ ਕਿੰਨਾ ਹੈ, ਕਿੱਥੇ ਕਿੱਥੇ ਜ਼ਖਮ ਹੋਏ ਨੇ, ਕਿਵੇਂ ਕਿਵੇਂ ਹੋਇਆ। ਚਲੋ ਇਹ ਗੱਲ ਹੋਈ। ਉਸ ਤੋਂ ਬਾਅਦ ਫਿਰ ਉਸ ਮੁਰਦ ਘਾਟ ਵਿੱਚੋਂ ਰਾਤ ਨੂੰ 10 ਵਜੇ, ਗੱਲ ਇੱਕ ਰਹਿ ਗਈ, ਭਾਈ ਅਮਰੀਕ ਸਿੰਘ, ਸੰਤ ਕਰਤਾਰ ਸਿੰਘ, ਬਾਬਾ ਜੀ ਕਰਤਾਰ ਸਿੰਘ ਜੀ ਦੇ ਪੁੱਤ ਸਨ ਭਾਈ ਅਮਰੀਕ ਸਿੰਘ, ਪ੍ਰਧਾਨ ਫੈਡਰੇਸ਼ਨ ਦੇ, ਉਹ ਜਦੋਂ ਗੋਲੀਆਂ ਲੱਗੀਆਂ ਸੀ ਨਾ, ਤੇ ਉਹ ਬਰਾਂਡੇ 'ਚ ਪਏ ਨੇ ਡਿੱਗੇ, ਪੁੱਛਦੇ ਨੇ ਸੰਤ ਕਿੱਥੇ ਆ, ਸੰਤ ਕਿੱਥੇ ਨੇ, ਕਹਿੰਦੇ ਜੀ ਉਹ ਸ਼ਹੀਦ ਹੋਏ ਪਏ ਨੇ, ਉਹ ਵੀ ਨਾਲ ਦੀ ਨਾਲ ਬਸ ਉੱਥੇ ਸ਼ਹੀਦ ਹੋ ਗਏ ਸੀ। ਇਹਨਾਂ ਦੇ ਸਰੀਰਾਂ ਨੂੰ ਦੋ ਭਾਈ ਅਮਰੀਕ ਸਿੰਘ, ਭਾਈ ਅਮਰੀਕ ਸਿੰਘ ਤੇ ਬਾਬਾ ਜਰਨੈਲ ਸਿੰਘ ਜੀ ਖਾਲਸਾ, ਇਹਨਾਂ ਦੇ ਸਰੀਰਾਂ ਨੂੰ ਫਿਰ ਸ਼ਹੀਦਾਂ ਗੁਰਦੁਆਰੇ ਦੇ ਨੇੜੇ, ਸ਼ਮਸ਼ਾਨ ਘਾਟ ਹੈ ਅੰਮ੍ਰਿਤਸਰ ਵਿੱਚ, ਸ਼ਹੀਦਾਂ ਗੁਰਦੁਆਰੇ ਦੇ ਨੇੜੇ ਮੱਲਾਂ ਦਾ ਉੱਥੇ ਅਖਾੜਾ ਹੈ। ਬਾਬਾ ਬੁੱਧ ਸਿੰਘ ਕਾਰ ਸੇਵਾ ਵਾਲਾ ਸੀ ਕੋਈ, ਉਹ ਕਾਰ ਸੇਵਾ ਵਾਲੇ ਬਾਬੇ ਬੁੱਧ ਸਿੰਘ ਨੇ ਮੋਰੀ ਦੇ ਵਿੱਚੋਂ ਵੇਖਿਆ, ਛੋਟਾ ਜਿਹਾ ਕੰਧ ਸਾਂਝੀ ਸੀ ਅਖਾੜ ਮੱਲਾਂ ਦੇ ਅਖਾੜੇ ਦੀ, ਤੇ ਸ਼ਮਸ਼ਾਨ ਘਾਟ ਦੀ ਜਿਹੜੀ ਕੰਧ ਸੀ ਨਾ, ਸਾਂਝੀ ਸੀ, ਉਹ ਕੰਧ ਰਾਹੀਂ
ਉਹਲੇ ਹੋ ਕੇ ਉਹਨੇ ਕਮਲਿਆਂ ਜਾਂ ਦਾ ਭੇਸ ਬਣਾ ਕੇ ਉਦੋਂ ਫਿਰ ਸੰਸਕਾਰ ਵੇਖਿਆ। ਮਨਜੀਤ ਸਿੰਘ ਨੋਟ ਕਰ ਲਿਓ, ਲਫ਼ਜ਼ ਯਾਦ ਰਹਿਣਗੇ। ਮਨਜੀਤ ਸਿੰਘ ਗ੍ਰੰਥੀ, ਮਨਜੀਤ ਸਿੰਘ ਗ੍ਰੰਥੀ ਸ਼ਹੀਦਾਂ ਗੁਰਦੁਆਰੇ ਤੋਂ ਲਿਆਂਦਾ ਗਿਆ ਤੇ ਲਿਆ ਕੇ ਕਹਿੰਦੇ ਨੇ ਜੀ ਫਿਰ ਹੁਣ ਟਰੱਕ ਦੇ ਵਿੱਚ ਕੈਂਟਰ ਦੇ ਵਿੱਚ ਸਰੀਰ ਪਏ ਸੀ। ਬਾਬਾ ਜਰਨੈਲ ਸਿੰਘ ਜੀ ਦੇ ਉੱਤੇ ਡੱਬੀਆਂ ਵਾਲਾ ਪਰਨਾ ਦਿੱਤਾ ਹੋਇਆ ਸੀ, ਸਾਰੇ ਸਰੀਰ ਉੱਤੇ ਡੱਬੀਆਂ ਵਾਲਾ ਪਰਨਾ ਤੇ ਪਤੂਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਝੱਗੀ ਕਹਿ ਦਿੰਦੇ ਹਾਂ ਥੱਲਿਓਂ ਦੀ, ਜਿਵੇਂ ਆਪਾਂ ਚੋਲੇ ਦੇ ਥੱਲਿਓਂ ਦੀ ਪਾ ਲੈਂਦੇ ਹਾਂ, ਉਹ ਝੱਗੀ ਪਾਈ ਹੋਈ ਸੀ ਝੱਗੀ ਪਤੂਈ, ਤੇ ਉਹ ਉੱਪਰ ਦੀ ਚੋਲਾ ਉਹ ਡੱਬੀਆਂ ਵਾਲੀ ਚਾਦਰ ਜਿਹੜੀ ਉਹਨਾਂ ਦੇ ਚਿਹਰੇ ਦੇ ਉੱਤੇ ਪਾਈ ਹੋਈ ਸੀ। ਤੇ ਜਦੋਂ ਗ੍ਰੰਥੀ ਨੂੰ ਸੱਦਿਆ ਛੇਤੀ ਛੇਤੀ ਚਿਖਾ ਬਣਾਓ, ਚਿਖਾ ਬਣਾਈ ਗਈ, ਕਹਿੰਦੇ ਛੇਤੀ ਸੋਹਿਲਾ ਪੜ੍ਹਦੇ ਤੇ ਇੱਥੇ ਹੀ ਅਰਦਾਸ ਕਰਦੇ। ਚਿਖਾ ਤਿਆਰ ਕਰਕੇ ਅਰਦਾਸ ਨਹੀਂ ਕਰਾਈ, ਗ੍ਰੰਥੀ ਨੂੰ ਬੁਲਾ ਕੇ ਸੋਹਿਲਾ ਪੜ੍ਹਾ ਕੇ ਤੇ ਲਾਸ਼ਾਂ ਅਜੇ ਉਹਦੇ ਵਿੱਚ ਹੀ ਸੀ ਟਰੱਕ ਦੇ, 150 ਦੇ ਕਰੀਬ ਆਰਮੀ ਦੇ ਬੰਦੇ ਸੀ ਉੱਥੇ। ਫਿਰ ਉਹਨਾਂ ਨੇ ਫਟਾਫਟ ਇੱਥੇ ਅਰਦਾਸ ਕਰਤੀ, ਉਧਰੋਂ ਫਿਰ ਫਟਾਫਟ ਸਰੀਰ ਲਿਆ ਕੇ ਚਿਖਾ ਤੇ ਰੱਖੇ। ਵਿੱਚ ਰੌਲਾ ਪਾਉਣ ਵਾਲਿਆਂ ਨੇ ਵੀ ਕਿਹਾ ਵੀ ਇਦਾਂ ਸੰਸਕਾਰ ਨਹੀਂ ਤੁਸੀਂ ਕਰ ਸਕਦੇ, ਆਗੂ ਮੰਨਦੇ ਸੀ ਇਹਨਾਂ ਨੂੰ ਇਕੱਠੇ ਹੀ ਇੱਕ ਦੇ ਉੱਤੇ ਲਟਾ ਦਿੱਤਾ, ਇਦਾਂ ਨਾ ਕਰੋ, ਇਦਾਂ ਤੁਸੀਂ ਸੰਸਕਾਰ, ਕਿਉਂਕਿ ਵਿੱਚ ਸਿੱਖ ਵੀ ਉਸ ਵੇਲੇ ਸਿਪਾਹੀ ਵੀ ਸੀ, ਕੁਝ ਹਵਲਦਾਰ ਸਨ, ਉਹ ਗੁਰਸਿੱਖ ਸਨ, ਉਹ ਕਹਿੰਦੇ ਇਦਾਂ ਨਹੀਂ ਤੁਸੀਂ ਕਰ ਸਕਦੇ ਵੀ ਇਦਾਂ ਨਾ ਕਰੋ, ਇਹ ਕਾਨੂੰਨ ਤੋਂ ਉਲਟ ਹੈ, ਪੂਰੀ ਮਰਿਆਦਾ ਨਾਲ ਤੁਹਾਨੂੰ ਸੰਸਕਾਰ ਕਰਨਾ ਪੈਣਾ। ਫਿਰ ਛੇਤੀ ਛੇਤੀ ਦੁਕਾਨ ਇੱਕ ਖੁਲਾ ਕੇ ਫਟਾਫਟ ਘਿਓ ਸਮੱਗਰੀ ਪੂਰੀ ਤੇ ਕੱਪੜਾ ਵੀ ਲਿਆਂਦਾ ਗਿਆ। ਫਿਰ ਉਹਨਾਂ ਦੇ ਦੋਵਾਂ ਦੇ ਸਰੀਰਾਂ ਉੱਤੇ ਦੋ ਚਿਖਾ, ਪਹਿਲਾਂ ਤੇ ਇੱਕ ਤੇ ਹੀ ਲੱਗੇ ਸੀ, ਫਿਰ ਦੋ ਚਿਖਾ ਬਣਾਈਆਂ, ਪੂਰਾ ਬਾਲਣ ਲਿਆਂਦਾ, ਬਾਲਣ ਲਿਆ ਕੇ ਫਿਰ ਉਹਦੇ ਉੱਤੇ ਸੰਸਕਾਰ ਕੀਤਾ ਗਿਆ। 14 ਜੂਨ ਨੂੰ ਬਾਬਾ ਜੀ ਦੇ ਫੁੱਲ ਕੀਰਤਪੁਰ ਸਾਹਿਬ ਪਾਏ ਨੇ, ਇਹ ਕੀਰਤਪੁਰ ਦਾ ਰਿਕਾਰਡ ਦੱਸਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। 14 ਜੂਨ ਨੂੰ ਫੁੱਲ ਉੱਥੇ ਪਹੁੰਚਾਏ ਗਏ, ਫੁੱਲ ਇਕੱਠੇ ਕੁੱਠੇ ਕਰਕੇ ਸਾਰਾ ਕੁਝ ਉਹ ਅਗਲੇ ਦਿਨ ਉਹ ਚਲੋ। ਇਹ ਬਾਬਾ ਬੁੱਧ ਸਿੰਘ ਦੀ ਜਵਾਨੀ ਹੈ ਜਿਨੇ ਸੰਸਕਾਰ ਭਾਈ ਅਮਰੀਕ ਸਿੰਘ ਦਾ ਤੇ ਬਾਬਾ ਜਰਨੈਲ ਸਿੰਘ ਜੀ ਦਾ ਹੁੰਦਾ ਵੇਖਿਆ। ਸੋ ਇਸ ਕਰਕੇ ਇਹ ਉਹ ਸਮਾਂ, ਕਿਉਂਕਿ ਮਾਫ ਕਰਨਾ ਕਈ ਫਿਰ ਇਦਾਂ ਦੀਆਂ ਗੱਲਾਂ ਨਾ ਨਿੱਕੀਆਂ ਨਿੱਕੀਆਂ, ਪਿਆਰ ਜਿਹੜੇ ਬੰਦੇ ਕਰਦੇ ਨੇ ਫਿਰ ਇਹ ਦਿਮਾਗ ਚ ਰਵੇ ਤੇ ਠੀਕ ਰਹਿੰਦਾ, ਪਤਾ ਲੱਗਦਾ। ਭਾਵੇਂ ਕਿ ਕਈ ਗੱਲਾਂ ਅੱਗੇ ਤੋਂ ਅੱਗੇ ਪ੍ਰਚਲਿਤ ਹੋਈਆਂ ਨੇ, ਪਰ ਇਹ ਹਵਾਲਿਆਂ ਦੇ ਨਾਲ ਜੋ ਬੇਨਤੀਆਂ ਕੀਤੀਆਂ ਨੇ ਵੀ ਬਹੁਤ ਉਹਨਾਂ ਦੀ ਕਮਾਈ ਔਰ ਉਹ ਉਹੋ ਜਿਹੀ ਧਾਰਮਿਕ ਸ਼ਖਸੀਅਤ ਮਿਲਣੀ ਔਖੀ, ਕਿਉਂਕਿ ਲਾਲ ਰੰਗ ਜਿਸ ਕੇ ਵਡਪਾਗਾ ਮੈਲਾ, ਤੇ ਆਪਾਂ ਤੇ ਬਸ ਫਿਰ ਪ੍ਰਣਾਮ ਹੀ ਕਰ ਸਕਦੇ, ਨਮਸਕਾਰ ਹੀ ਕਰ ਸਕਦੇ ਅੰਦਰੋਂ ਦਿਲੋਂ। ਵੇਖੋ ਅੱਜ 6 ਜੂਨ ਹੈ, ਅੱਜ ਵਾਲੇ ਦਿਨ ਉਹ ਐਸੀ ਸ਼ਖਸੀਅਤ ਜੇ ਵੇਖਿਆ ਜਾਏ, ਘੋਖਿਆ ਜਾਏ, ਜੇ ਨਿਰਪੱਖ ਹੋ ਕੇ, ਇੱਕ ਤੇ ਨਾ ਬੰਦਾ ਪੱਖੀ ਹੈ, ਵੇਖਿਓ ਸੁਣਿਓ, ਜੇ ਤੁਸੀਂ ਮੇਰੇ ਇਦਾਂ ਵਿਰੋਧੀ ਹੋ ਨਾ ਵੀ ਇਸ ਤੇ ਵਿਰੋਧੀ ਆ, ਫਿਰ ਤੁਹਾਨੂੰ ਸਾਡੇ ਚ ਕੋਈ ਗੁਣ ਨਹੀਂ ਦਿਸਣਾ। ਜੇ ਸੱਚ ਲੱਭਣਾ ਹੋਵੇ ਸੱਚ, ਫਿਰ ਫਿਰ ਨਾ ਪੱਖੀ ਨਾ ਹੋਵੋ, ਨਿਰਪੱਖ ਹੋ ਜਾਓ। ਸੱਚ ਲੱਭਣ ਲਈ ਬੰਦੇ ਨੂੰ ਨਿਰਪੱਖ ਹੋਣਾ ਚਾਹੀਦਾ ਤੇ ਨਿਰਪੱਖ ਹੋ ਕੇ ਲੱਭੋ, ਤੇ ਜੇ ਤੁਹਾਨੂੰ ਸੱਚ ਲੱਭ ਗਿਆ, ਜੇ ਸੱਚਮੁੱਚ ਖੋਜ ਕਰ ਲਈ ਇਸ ਘੱਲੂਘਾਰੇ ਦੀ, ਫਿਰ ਦਿਲੋਂ ਕਹੋਗੇ ਖਾਲਸਾ ਜੀ, ਫਿਰ ਦਿਲੋਂ ਕਹੋਗੇ ਪ੍ਰਣਾਮ ਸ਼ਹੀਦਾਂ ਨੂੰ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ, ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਮ ਲਈ ਵਾਰੀ, ਅੱਜ ਕੇ ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਲਈ ਵਾਰੀ, ਪ੍ਰਣਾਮ ਸ਼ਹੀਦਾਂ ਨੂੰ ਪੜੋ ਜਿੰਦੜੀ ਪੜੋ ਬਾਈ।